ਸੁਣੀਆਂ ਯਾਰ ਕੁਝ ਗੱਲਾਂ ਨਾ ਲੀਆਂ ਬਈ ਇਸ ਤੋਂ ਪਹਿਲਾਂ ਕਲੀ ਇਹਨਾਂ ਬਿਆਨ ਕੀਤੀ ਬਈ ਸਜਣਾ ਉਹ ਦੱਸ ਅੱਗੇ ਪਿਆਰ ਕਿੱਥੇ ਨਿਭਾਇਆ ਅੱਗੇ ਵੀ ਕੁੜਾ ਨਿਭਾਇਆ ਜਾਂ ਕੋ ਨਹੀਂ ਲੇਕਿਨ ਆਖਿਆ ਸਜਣਾ ਅਸਾਂ ਤਾਂ ਬਹੁਤ ਕੁਝ ਕੀਤਾ ਬਈ ਤੇਰੇ ਕਰੀਬ ਹੋਣੇ ਵਾਸਤੇ ਲੇਕਿਨ ਤੂੰ ਕਿਆ ਕੀਤਾ ਆਪਣਾ ਜੋ ਕੁਛ ਸੀ ਉਹ ਤੂੰ ਜ਼ਹਿਰ ਕਰ ਦਿੱਤਾ ਜੋ ਕੁਝ ਆਇਆ ਸੀ ਉਹ ਇੰਨਾ ਜ਼ਹਿਰ ਕਰ ਦਿੱਤਾ ਦੀਵਾਨਿਆਂ ਦਾ ਆਸ਼ਕਾਂ ਜਿਹੜੇ ਆਸ਼ਕ ਦੀਵਾਨੇ ਹੋਣੇ ਇਤਨੇ ਪਹਿਲੇ ਛਲਕਣੇ ਨਹੀਂ ਹੋਣੇ ਆਣੇ ਸਜਣਾ ਦਾਵਾ ਇਸ਼ਕੋ ਏ ਪਿਆਰ ਦਾ ਬਹੁਤ ਸੌਖਾ ਇਹ ਤੇ ਬੜੀ ਸੌਖੀ ਗੱਲ ਹੈ ਕੋਈ ਮਾੜਾ ਸਭ ਕੁਝ ਦੁਆੜਾ ਆ ਲੇਕਿਨ ਇਹ ਕਰਨਾ ਔਖਾ ਆ ਦਾਵਾ ਇਸ਼ਕੋ ਏ ਪਿਆਰ ਦਾ ਬਹੁਤ ਸੌਖਾ ਉਹ ਲਾ ਕੇ ਤੋ ਬਾਈਏ ਤਾਂ ਗੱਲ ਹੋਏ ਬਣ ਗਈ ਪੱਲੇ ਬਾਲ ਕੋਲ ਰਹਿੰਦਾ ਕੱਖ ਵੀ ਨਹੀਂ ਇਹ ਲੱਖੂ ਕੱਖ ਹੋਏ ਕਮਾਇਆ ਤਾਂ ਗੱਲ ਬਣਦੀ ਯਾਰ ਪਿਆਰੇ ਨੇ ਵਿੱਚੋ ਕਦਮਾ ਆਏ ਮੋਤੂ ਪੈਲ ਮਰ ਜਾਇਆ ਤਾਂ ਗੱਲ ਬਣੀ ਜਿਸ ਤਰ੍ਹਾਂ ਇਹਨਾਂ ਦੱਸਿਆ ਬਈ ਇਹਨਾਂ ਜ਼ਾਹਿਰ ਕਰ ਦਿੱਤਾ ਮੈਂ ਗਰੀਬ ਆਉਣ ਦੀ ਬੜੀ ਕੋਸ਼ਿਸ਼ ਕੀਤੀ ਅਸਲ ਗੱਲ ਇਹ ਹੈ ਬਈ ਬੰਦਾ ਕਿਤਨੇ ਜੁਰਮ ਕਸੂਰ ਕਰਨਾ ਹੋਵੇ ਨਾ ਕਰਨਾ ਲੇਕਿਨ ਅੱਲਾ ਪਾਕ ਆਖਿਆ ਕਿ ਬੰਦੇ ਆਖਦੇ ਨੀਅਤ ਕਰਕੇ ਇੱਕ ਕਦਮ ਬਣਿਆ ਵਾ ਚੂਸੇ ਤਾਂ ਮੈਂ 10 ਕਦਮ ਨਜ਼ਦੀਕ ਆ ਜਾ ਸਕਦਾ ਤੇ ਇਸ ਗੱਲ ਕੋਲ ਸਬਕ ਹਾਸਲ ਕਰਨਾ ਚਾਹੀਦਾ ਤੇ ਇਹਨਾਂ ਆਖਿਆ ਮੈਂ ਕਰੀਬ ਬਣਨ ਦੀ ਬੜੀ ਕੋਸ਼ਿਸ਼ ਕੀਤੀ ਬਹਰਹਾਲ ਅਗਰ ਇਹਨਾਂ ਦੀ ਮਰਜ਼ੀ ਇਹ ਖਾਹਿਸ਼ ਹੋਵੇ ਤਾਂ ਅਸਾਂ ਤਾਂ ਬੇਦਾਰ ਹਾਂ ਇਹਨਾਂ ਆਖਿਆ ਬਈ ਗੱਲ ਤਾਂ ਬਣਨੀ ਬਈ ਲਾਈ ਤਾਂ ਬੰਦਾ ਤੋੜ ਨਾ ਪਾਇਆ ਤਾਂ ਸਾਈਂ ਫਿਆਜ਼ ਵੀਰਾਂ ਸਾਈਂ ਫਿਆਜ਼ ਸਾਹਿਬ ਸਰਕਾਰ ਆਖਿਆ ਸੀ ਅੱਧ ਰਾਹ ਨਹੀਂ ਸੁੱਟਦੇ ਫਿਆਜ਼ ਲਾ ਕੇ ਆਉਂਦੇ ਜਿਨ੍ਹਾਂ ਦੇ ਖਾਨਦਾਨ ਚੰਗੇ ਤਾਂ ਇਨਸ਼ਾਅੱਲਾ ਸਭ ਯਕੀਨ ਹੋਣਾ ਚਾਹੀਦਾ ਕਿ ਅੱਧ ਰਾਹ ਨਾ ਛੋੜ ਲਵੇ ਇਹ ਗਰੰਟੀ ਹੈ ਬਈ ਲਾ ਕੇ ਤੋੜ ਨਾ ਪਾਓ ਤਾਂ ਤਾਂ ਗੱਲ ਬਣਨੀ ਤਾਂ ਸ਼ਾਇਰ ਮੋਹਤਰਮ ਨਿਕਲਣ ਇਸ ਮੁਕਾਮ 'ਤੇ ਉੱਠੀਆਂ ਨੇ ਫੜ ਦੇ ਯਾਰ ਬਾਹੂ ਫੜ ਦੇ ਯਾਰ ਬਾਹੂ ਫੇਰ ਨਹੀਂ ਮੁੜਨਾ ਰਹੋ ਬਾਹ ਪੋੜੀ ਕਿੰਨੂੰ ਫਿਰ ਛੋੜਨੇ ਨਹੀਂ ਫੜ ਦੇ ਯਾਰ ਬਾਹੂ ਫੇਰ ਨਹੀਂ ਮੁੜਨਾ ਰਹੋ ਉਹ ਉਲਟੀ ਅਕਲ ਕੋਈ ਇਸਕੋ ਬਿਮਾਰੀ ਉਹ ਤਨ ਆਈ ਮੇਰਾ ਨੈ ਉਹ ਡਸ ਗਈ ਦੁਲਫ ਨਾ ਗੰਗ ਲੈਲਾ ਯਾਰ ਬਹੁਤ ਧੰਨਵਾਦ
کوئی غلطی نہ کرے کمیار دیے او گاندا جور انور دل نو رفتہ رفتہ او اے نرد موے قدیم پیار دیے گل کچھ اس طرح نہیں بھائی اگر نہ قدم بڑھائے تو انشاءاللہ اساں بھی پوری کوشش کرساں توڑ نبھانے نے لیکن اساں بہت کچھ کیتا سائیں فیا صاحب آنے کی گل آنے سجنا تاب نہ رہی وجود اندر بہت کچھ آ گیا ہوں آخری ہو رہا ہی کوئی نہیں تاب نہ رہی وجود اندر وہ لبا میریاں اتروں بیان مکے رونا پیا کیا سیا گے اترو اکھیاں دی چوری آن کے جس طرح میرے دوست نے گل کی بخوبی دسن سنی تو میں کوشش کر سا کہ سویرے تک انہیں کی منائی کر سکا ان شاء اللہ کیونکہ آہداریاں کرنی پہنیا یہ نہیں بھائی بیان مکی گئے ماڑی تھوڑی گل بات ختم ہو گئی گل نہیں تو آواز کی آخیا کہ سجنا آواز آ جا میری گل مان جا کیوں مرہم دکھیے سرکار آخیا او میں جو کیا تھی بات کوڑیا تھے بھائی میں تو کی یہ نصیحت لانا بھائی کوڑیاں کو بچ ادھر سارے والے پاس آ کیوں میں جو کیا تھی بچ کوڑیا تھی او ورنہ شوکت یہ تیری رسوا ہوتی گل بابا جاتی نظار او پیارا رنگ رنگین فنا ہوتی ابھی گرا لیا او شاید جی مکڑا پھر جا سن کوڑے سنگ تیرے بھائی سنگ ایک کوڑے ہے جڑے تھوڑے یہ مکڑا ایک ٹائم ایسے پھیری جا سن بھائی وہ ٹائم کہڑا مکڑا پھیر جا سن
کوڑے سنگ تیرے وہ جدو جو بن مستانا جدا ہوئے تھے من جاوے جو میں آ جائے او تیرا قدر نہ دکھیے سوائے لو سرکار گل کسی سیا نہیں بھائی کوڑیا نہ سنگ چھوڑ دے گل بیان نہیں بھائی کوڑیا نہ سنگ چھوڑ دے خان صاحب خاتم بعد آ رہے بھائی کوڑیا نہ سجنا سنگ چھوڑ دینی تو اخباری کی بربادی ہے لیکن دل ایسا جتنا لگی جائے اتو اٹھنا بھی نہیں دیکھو سارے موسن چوہدری صاحب کتنے عرصے تو پڑھنے پہ ایک شعر انہاں نا بڑا پیارا جایا کہ لا بیٹھا اتھا ہی لگی رہا سی دل اور کدھر ایسا لانا نہیں ہے تو کچھ جتنا یارہ نہ لگی جائے تو جی ہوں یار تھوڑی بہتی تسان کی تنگی دین تو تسان اپنا دامن چھڑاؤ ایک چنگی گل ہے کیا خیال ہے تو سرکار فرمانے ایک بڑا پیارا جانفی صاحب نے شعر آڑے سجنا راضی جے اپنے وچ پاور ہے نا تو غلطی سیدھے راہ پر آئی جانا او سجنا راضی آفی صاحب راضی او یار نو کر لین دے راضی او یار نو کر لین دے او جیڑے میں مغروری دی مار دیں دے اس کو اے پیار دی گائے اندار آئے تھوڑا چلن کیا لگتا نمیار دے ہاں آج سو بتا بڑا پیارا خیال انہیں پیش کیتا بھائی او محبوب کی راضی کر کے نے کہ جڑے میں مغروری دی مار دیندے تو سرکار اگلے مقام تے آواز کیتی آکھیا اصل وچ پتہ کچھ اس طرح لگنا راضی راضی اے میں سنگ ناراض تے نہیں راضی ہے میں سنگ ناراض تے نہیں او شب و روز مینو بلانداری سن کے اس دا پیغام تے قسم رب دی او گم بگا داری آر تے جانداری پر ایک خاص گل کیڑی غیر یادر جے او جان دریار ولوں یار یادر جے او جان دریار ولوں وہ کلیاں بیٹھ کے خوب پچھتانداریا کلیاں بیٹھ کے خوب پچھتانداریا وہی پھر یار یاراں نال کدو رحیم رس دے یار یاراں نال کدو رحیم رس دے او ایویں لوکاں نو پاگل بنا دا ریا
ਨਾਲੀਆਂ ਹੁਣ ਤਾਂ ਖੇਰੇ ਜਜ਼ਬਾਤ ਬਸ ਚੌਧਰੀ ਸਾਹਿਬ ਤੁਸੀਂ ਕੋਡੀ ਵਾਲੇ ਪਾਸੇ ਖੜੋ ਕਿਆ ਖਿਆਲ ਹੈ ਇਹ ਦੇਖੋ ਤੁਸੀਂ ਘੋੜੀਆਂ ਲੋਕਾਂ ਨੂੰ ਦੇਣੇ ਹੋ ਘੋੜੀਆਂ ਇਹ ਖੜਾ ਨਾ ਆਪਣੇ ਉਹ ਕਿਤੇ ਪੰਜਾਬ ਦੀ ਦੇਣੇ ਹੋਈ ਹੈ ਤੂੰ ਬੜਾ ਪਿਆਰਾ ਜਿਹਾ ਸ਼ੇਰ ਆਲੇ ਸਜਣਾ ਜ਼ਰਾ ਨਾ ਕਦੀ ਮਹਿਸੂਸ ਕਰੀਏ ਜ਼ਰਾ ਨਾ ਕਦੀ ਮਹਿਸੂਸ ਕਰੀਏ ਤੇ ਆਖੋ ਬਿਸਮਿਲਲਾ ਯਾ ਤੂੰ ਯਾਰ ਚਿੜਕੇ ਏ ਉਹਦੀ ਕੀ ਯਾਰੀ ਜਿਹੜਾ ਚਿੜਕੀ ਉੱਤੇ ਆਏ ਮੱਥੇ ਬਾਟੀ ਪਾ ਕੇ ਅੰਦਰੂਨ ਯਾਰ ਯਾਰਾਂ ਨਾਲ ਕਦੋਂ ਰਹੀ ਮੇਰੇ ਉਸਦੇ ਐਵੇਂ ਰੋਖ ਨੂੰ ਪਾਗਲ ਬਣਾਉਂਦਾ ਰਿਹਾ ਤੇ ਲਾਸ਼ਾਂ ਵਿੱਚ ਜਜ਼ਬਾਤ ਤੱਕੇ ਤੇ ਨਾਲ ਚੌਧਰੀ ਹੋਰ ਕੀ ਗੱਲ ਆਉਣੀ ਬਈ ਘੋੜੀ ਛੋੜੀ ਚਲਾਓ ਲੋਕ ਘੋੜੀਆਂ ਖਾਣੇ ਤੇ ਤੂੰ ਤਾਂ ਨਹੀਂ ਤਲਾ ਵਸੈ ਚੋਈ ਸਾਹਿਬ ਨੂੰ ਪਤਾ ਅਸੀਂ ਘੋੜੀਆਂ ਖੇੜੀ ਵੀ ਕਹਿੰਦੇ ਹਾਂ ਤੇ ਕਿਰਾਈ ਵੀ ਕਹਿੰਦੇ ਹਾਂ ਤੁਸਾਂ ਕੀ ਸ਼ੱਕ ਹੋਇਆ ਤਾਂ ਅੱਖਾਂ ਹੀ ਵਾਰਾਂ ਬਾਈ ਕਿੰਨੀਆਂ ਤਾਂ ਇਹ ਵੀ ਮਾੜੀ ਤਾਂ ਸੋਚ ਕੇ ਲਾਉਣ ਆ ਅਗਲੀ ਗੱਲ ਇਹ ਵੀ ਹੈ ਕਿ ਅਗਰ ਵਾਰਾਂ ਮੈਂ ਨਿਕਲੀ ਗਿਆ ਛਾਂ ਤਾਂ ਘੋੜੀ ਹੈ ਜਿਹੜੀ ਉਹ ਤੁਸਾਂ ਨੇ ਅਗਰ ਵਾਰਾਂ ਨਿਕਲੀ ਵੀ ਗਿਆ ਤਾਂ ਵੀ ਘੋੜੀ ਤੁਸਾਂ ਨੇ ਕਹਿ ਜ਼ਰੂਰਤ ਅਸੀਂ ਲੋਕਾਂ ਨੇ ਦੇਣੇ ਨਹੀਂ ਤੇ ਆਵਾਜ਼ ਕੀਤੀ ਇੰਨਾ ਆਖਿਆ ਓ ਐਵੇਂ ਨਾ ਦਿਲ ਨੂੰ ਆਖ ਜ਼ਖਮੇ ਐਵੇਂ ਨਾ ਦਿਲ ਨੂੰ ਆਖ ਜ਼ਖਮੇ ਉਹ ਲੱਖਾਂ ਜ਼ਖਮ ਤੱਕ ਤੇ ਸੀਨਾ ਚ ਦਖਲ ਤਕਿਆ ਕਿਸ ਤਰ੍ਹਾਂ ਆਸ਼ਿਕ ਕੁਰਬਾਨਾਂ ਦਾ ਉਹ ਕਰ ਰਜ਼ਮਾਇਸ਼ ਕੁਝ ਬਦਰੇ ਮਨੀ ਤਸਰੀ ਸੋਹਣਿਓ ਤੱਕਿਆ ਖੂਨ ਵੀ ਤੇਰਾ ਹੀ ਨਾਂ ਲੈਂਦਾ ਤੱਕਿਆ ਖੂਨ ਵੀ ਤੇਰਾ ਹੀ ਨਾਂ ਲੈਂਦਾ ਉਹ ਜ਼ਰਾ ਸੋਹਣਿਆ ਮਾਰ ਸ਼ਮਸ਼ੀਰ ਦਾ ਸਹੀ
ਨਾਲ ਓਏ ਮੇਰੇ ਓ ਮੂੰਹ ਤੂੰ ਬੋਲ ਖਾਮੋਸ਼ ਤਸਵੀਰ ਤੈ ਖਲੀ ਨਾਰੀਆ ਗੱਲ ਕੋਡੀ ਪਰ ਆ ਗਈ ਚਲੋ ਵਾਰੇ ਦਰ ਵੇ ਡਾਢੀ ਹੋ ਸਕਦੀ ਮੈਂ ਆਖਿਆ ਜੇ ਵਾ ਉਹ ਆਣੇ ਕੰਡੇ ਨਾ ਮੂੰਹ ਨਿਕਲੇ ਹੁੰਦੀ ਸੀ ਪੈਣਾ ਕਿਆ ਖਿਆਲ ਹੈ ਮੈਂ ਤੇ ਇਸ ਮਾਰੇ ਥੋੜ੍ਹੀ ਅਰਜ਼ ਕੀਤੀ ਸੀ ਬਾਈ ਪਤਾ ਲੈਣਾ ਭਾਈ ਹੋਰ ਕੋਈ ਖੇੜੀ ਕਿੰਨੇ ਤਾਂ ਦੋ ਦੋ ਸ਼ੋਲ ਹੋਈ ਜਾਣ ਇੱਕ ਤੀਰ ਨਾਲ ਦੋ ਸ਼ਿਕਾਰ ਮੈਂ ਤਾਂ ਫਿਰ ਹੋਰ ਚਾਹੀ ਨੇ ਕਹਿਆ ਤੇ ਦੂਈ ਗੱਲ ਇਹਨਾਂ ਕੀਤੀ ਬਾਈ ਅਗਰ ਮੈਂ ਵਾਰਾ ਨਿਕਲੀ ਗਿਆ ਤਾਂ ਘੋੜੀ ਇਹਨਾਂ ਨਹੀਂ ਨਾ ਅਸਾਂ ਕਿਸਾਨ ਆਕ ਨਾ ਖਾਣੇ ਕਿਸਾਨ ਆਕ ਖਾਣਾ ਨਹੀਂ ਚਾਹੀਦਾ ਆਪਣਾ ਯਾਕ ਅੱਲਾ ਦੈ ਜਿਹੜਾ ਆਪਣਾ ਆਕ ਹੈ ਉਹ ਕਿਰਸਾ ਜ਼ਰੂਰ ਤੇ ਜਿਹੜਾ ਕਿਸੇ ਨਾ ਕਹਿ ਉਹ ਕਿਲੇ ਨਾ ਇਨਸ਼ਾਅੱਲਾ ਕੋਸ਼ਿਸ਼ ਕਰਦਾ ਕਿ ਦੇਸਾਂ ਅਗਰ ਤੁਸਾਂ ਨਿਕਲੀ ਜਾਣੇ ਹੋ ਜਨਾਬ ਘੋੜੀ ਤੁਸਾਂ ਨਹੀਂ ਜਾਣਾ ਪਰ ਘੋੜੀ ਵਾਲੀ ਗੱਲ ਦੇ ਵਿੱਚ ਫਜ਼ੂਲ ਆ ਗਈ ਗੱਲ ਪਿਆਰ ਮੁਹੱਬਤ ਨਹੀਂ ਆਣੇ ਦਿੱਤੀ ਦਿਲ ਦੀ ਆਸ਼ਕਾਂ ਤੇ ਮਹਿਬੂਬਾਂ ਵਾਸਤੇ ਇਹ ਘੋੜੀਆਂ ਜਾਂ ਦੁਨੀਆਂ ਜਾਂ ਢੂਡੀ ਆ ਇਹ ਚੀਜ਼ਾਂ ਇਹ ਕੋਈ ਮਾਇਨੇ ਨਹੀਂ ਰੱਖਣੀਆਂ ਉਹਨਾਂ ਵਾਸਤੇ ਜਿਹੜਾ ਦਿਲ ਆ ਉਹ ਬਹੁਤ ਬੜੀ ਚੀਜ਼ ਹੈ ਸਭ ਤੋਂ ਬੜੀ ਦਿਲ ਉਹ ਚੀਜ਼ ਹੈ ਆਣੇ ਸਜਣਾ ਬਾਬਾ ਮਿਰਜ਼ਾ ਫਰਮਾਣੇ ਦਿੱਤੀ ਦਿਲ ਦੀ ਉਹ ਦੌਲਤ ਜਿਸ ਯਾਰ ਨੂੰ ਮੈਂ ਜਿਹੜੀ ਦੌਲਤ ਦਿਲ ਨਹੀਂ ਸੀ ਉਹ ਜਿਸ ਕੀ ਦਿੱਤੀ ਉਹ ਕਿਆ ਕਰਨਾ ਪਿਆ ਉਹ ਕਿਹੜੇ ਕਿਹੜੇ ਅੱਗੇ ਸਵਾਲ ਕਰਨਾ ਉਹ ਦਿੱਤੀ ਦਿਲ ਦੀ ਦੌਲਤ ਜਿਸ ਯਾਰ ਨੂੰ ਮੈਂ ਤੇ ਉਸ ਜ਼ਾਲਮ ਨੂੰ ਮੇਰਾ ਕਰਾਰ ਖੜਿਆ ਚੜਿਆ ਤਾਰ ਮਸੂਰ ਇੱਕ ਵਾਰ ਸੀ ਆਈਏ ਨੂੰ ਹਜ਼ਾਰ ਨੇ ਦਾਰ ਕਈ ਵਾਰ ਕਰਿਆ ਇਹ ਆਉਂਦੀ ਰਹੀ ਹੋਏ ਬਾਹਰ ਗੁਲਜ਼ਾਰ ਉੱਤੇ ਆਇਆ ਪਰ ਬੱਤਾ ਨਾ ਚਮਨ ਵਿਚਕਾਰ ਖੜਿਆ ਰਹਿੰਦਾ ਜਿੰਦਾ ਚੰਦ ਰੋਜ਼ ਨੇ ਹੋਰ ਮਿਲਦਾ ਆਏ ਮੈਨੂੰ ਗੋਰ ਤੋੜੀ ਇੰਤਜ਼ਾਰ ਖੜਿਆ ਲਾ ਲਿਆ ਇੱਕ ਸ਼ੇਰ ਪੇਸ਼ ਕਰਸਾ ਉਸ ਤੋਂ ਬਾਅਦ ਥੋੜ੍ਹੀ ਦੇਰ ਵਕਫਾ ਕਰਸਾ ਕਿਉਂਕਿ ਜਣੇ ਸਾਡੇ ਲਈ ਬੜੇ ਤੰਗ ਆਏ ਤੇ ਇੱਕ ਗੱਲ ਮੈਂ ਜ਼ਰੂਰੀ ਸਮਝਣਾ ਇੰਨਾ ਆਖਿਆ ਅਸਾਂ ਕਿਸੇ ਨਾਲ ਆ ਕਰਾਂ ਖਾਣੇ ਆ ਕਿਸ ਤਰ੍ਹਾਂ ਖਾਧਾ ਜਾਣਾ ਵੀ ਜ਼ਬਰਦਸਤੀ ਕਿਸੇ ਨੇ ਚੀਜ਼ ਕੋਈ ਖਾਧੀ ਜਾ ਉਸਕੀ ਆਣੇ ਆ ਖਾਣਾ ਤੇ ਜਿਹੜੀ ਗੱਲ ਮੈਂ ਕੀਤੀ ਅਜ਼ੂਰ ਪਾਕ ਨੇ ਇਰਸ਼ਾਦਾ ਕਿ ਇੱਕ ਦੂਏ ਕਿ ਤੋਹਫੇ ਦਿਓ ਤੁਸਾਂ ਨਾਲ ਪਿਆਰ ਮੁਹੱਬਤ ਬੜਾ ਤਾਂ ਅਗਰ ਮੈਂ ਤੋਹਫੇ ਨੇ ਤੌਰ ਪਰ ਦਿਆਂ ਤਾਂ ਤੁਸਾਂ ਨਾਲ ਕਿਆ ਖਿਆਲ ਆ ਕਿਆ ਕਰਸੋ ਜਨਾਬ ਤੁਸਾਂ ਤੋਹਫਾ ਸਵੇਰਾ ਕਿ ਨਹੀਂ ਛੋ ਜੀ ਇਨਸ਼ਾਅੱਲਾ ਤਾਂ ਹਾਜ਼ਰ ਅੱਛਾ ਜੀ ਠੀਕ ਹੈ ਪਤਾ ਲੱਗਿਆ ਉਸ ਸੋ ਕਿ ਮੈਂ ਮੰਨ ਨਹੀਂ ਗਈ ਤਾਂ ਅੱਲਾ ਖੈਰ ਕੀਤੀ ਮੈਂ ਪਹਿਲੇ ਆਖਿਆ ਸਾ ਸਵੇਰੇ ਤੱਕ ਬਣਾਈ ਹੋ ਸਾ ਕੋਈ ਐਸੀ ਗੱਲ ਨਹੀਂ ਤਾਂ ਇੱਕ ਸ਼ੇਰ ਬੜਾ ਹੀ ਮੇਰਾ ਪਸੰਦੀਦਾ ਜਿਹਾ ਸ਼ੇਰ ਆ ਮਰਹੂਮ ਦੁਖੀਏ ਸਰਕਾਰ ਨਾਲ ਤੇ ਮਹਿਬੂਬ ਕੀ ਇਹ ਦਵਾ ਦੇਣਾ ਦੀਵਾਨਾ ਬਈ ਕਿਸ ਤਰ੍ਹਾਂ ਦਿਲ ਬਰਾ ਵਸੂਦਾ ਰਸੂਦਾਰੋ ਦਿਲ ਬਰਾ ਵਸੂਦਾ ਰਸੂਦਾਰੋ ਬਖੈਰ ਉਹ ਵੀ ਮੁਹੱਲਾ ਉਚੇਰਿਆਂ ਦੇ ਤੂੰ ਨਾ ਕਦ ਰੋਏ ਕੀਤੇ ਆਏ ਆਪਣੇ ਦਰੇ ਤੇ ਮੇਰੇ ਆਪੇ ਬਾਬ ਵਾਲਾ ਲਿਆਵਾ
دے او دکھی آئی در لگی رات ہوئی مکان جلدی او مینو دس کوئی شکل ہوئی سویر آدھی یارا پہ راضی ہو جاسی اے راج راج گیت پیار دے گائی جا تو اے پیرا دل دروازے تے رکھ پکا آئے میں بس اپنی مکائی جا تو Come on.